ਹਾਰਟ ਕੋਹੈਰੈਂਸ ਜੇ ਆਮ ਬੰਦੇ ਨੂੰ ਸਮਝਾਉਣਾ ਹੋਵੇ ਕਿ ਕੀ ਚੀਜ਼ ਹੈ, ਕੀ ਸ਼ੈ ਹੈ, ਦਿਲ ਨਾਲ ਸੋਚਣਾ, ਕਿ ਇਹਨੂੰ ਕਿਹਾ ਜਾਵੇ ਹਾਰਟ ਕੋਹੈਰੈਂਸ? ਹਾਂਜੀ, ਜਸਪ੍ਰੀਤ ਜੀ, ਥੈਂਕ ਯੂ ਫॉर ਹੈਵਿੰਗ ਮੀ। I always enjoy our radio shows. ਹਾਰਟ ਕੋਹੈਰੈਂਸ ਕੀ ਹੈ? ਐਕਚੁਅਲੀ ਜੇ ਤੁਸੀਂ ਇੱਕ ਸੈਂਟੈਂਸ ਕਹਿਣਾ ਹੋਵੇ, ਦ ਵਿਜ਼ਡਮ ਆਫ ਦ ਹਾਰਟ, ਜਿਹੜੀ ਹਾਰਟ ਦੀ ਅਸੀਂ ਦਿਲ ਦੀ ਡੂੰਘਾਈ 'ਚ ਜਾਈਏ, ਉੱਥੇ ਇੱਕ ਵਿਜ਼ਡਮ ਹੈ ਜਿਹੜਾ ਨੋਇੰਗ ਵਿਦਾਊਟ ਨੋਇੰਗ, ਇੰਟੈਲੈਕਟ ਤੋਂ ਬਿਯੋਂਡ, ਜਿਹੜੇ ਦਿਮਾਗ ਦੀ ਸੋਚ ਤੋਂ ਬਿਯੋਂਡ ਐਂਡ ਸਾਡੀ ਇਮੋਸ਼ਨਸ ਤੋਂ ਬਿਯੋਂਡ, ਇੱਕ ਵਿਜ਼ਡਮ ਸਾਡੇ ਅੰਦਰ, ਹਰੇਕ ਦੇ ਅੰਦਰ ਹੈ, ਵਿਚ ਇਜ਼ ਅ ਨੈਚੁਰਲ ਸਟੇਟ। ਸਿਆਣਪ ਹੈ, ਹਰ ਕੋਈ ਸਿਆਣਾ ਹੈ, ਹਰ ਕੋਈ ਸਿਆਣਾ ਹੈ, ਹਰ ਕੋਈ ਵਾਈਜ਼ ਹੈ, ਸਿਆਣਾ ਹੈ ਇਨ ਦ ਹਾਰਟ ਕੋਹੈਰੈਂਸ, ਵਿਚ ਇਜ਼ ਡਿਫਰੈਂਟ ਦੈਨ ਇਮੋਸ਼ਨਸ। ਕਿਵੇਂ ਡਿਫਰੈਂਟ ਹੈ? ਹੁਣ ਹਾਰਟ ਨੂੰ ਆਪਾਂ ਨੋਰਮਲੀ ਜਦੋਂ ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਕਹਿੰਦੇ ਹਾਂ ਵੀ ਦਿਲ ਤਾਂ ਭਾਵਨਾਵਾਂ ਦੇ ਵਿੱਚ ਬਹਿ ਜਾਂਦਾ ਹੈ ਨਾ। ਜੇ ਤੁਸੀਂ ਲੌਜਿਕ ਨਾਲ ਸੋਚਣਾ, ਜੇ ਤੁਸੀਂ ਤਰਕ ਲੈ ਕੇ ਸੋਚਣਾ, ਤਾਂ ਦਿਮਾਗ ਨਾਲ ਸੋਚਣਾ ਚਾਹੀਦਾ। ਨੋਰਮਲੀ ਇਹ ਕਲੀਸ਼ੇ ਗੱਲਾਂ ਬਾਤਾਂ ਬਣੀਆਂ ਹੋਈਆਂ ਨੇ, ਹੈ ਨਾ ਜੀ। ਹੁਣ ਜੇ ਹਾਰਟ ਇਮੋਸ਼ਨਲ ਹੈ, ਜੇ ਦਿਲ ਇਮੋਸ਼ਨਸ ਦੇ ਹਿਸਾਬ ਨਾਲ ਚੱਲਦਾ, ਫਿਰ ਉਹ ਸਿਆਣਾ ਕਿਵੇਂ ਹੋ ਸਕਦਾ? That's a great question. So ਜਿਹੜੀ ਹਾਰਟ ਕੋਹੈਰੈਂਸ ਹੈ, ਜਿਹੜੀ ਦਿਲ ਦੀ ਵਿਜ਼ਡਮ ਹੈ, ਐਕਚੁਅਲੀ ਅਸੀਂ ਇਮੋਸ਼ਨਸ ਨਾਲ ਨਹੀਂ ਕਨੈਕਟ ਕਰਦੇ। ਇਮੋਸ਼ਨਸ ਆਰ ਡਿਫਰੈਂਟ। ਇਮੋਸ਼ਨਸ ਆ ਜਿੱਦਾਂ ਹੁਣ ਐਂਗਰ, ਗੁੱਸਾ ਜਾਂ ਜੈਲਸੀ ਜਾਂ ਐਨਵੀ ਜਾਂ ਸੈਡਨੈਸ, ਉਹ ਸਾਰੇ ਇਮੋਸ਼ਨਸ ਹੈ। ਉਹ ਇਮੋਸ਼ਨਸ ਐਕਚੁਅਲੀ ਦੇ ਨਾਟ, ਉਹ ਦਿਲ ਦੀ ਵਿਜ਼ਡਮ ਦੇ ਨਾਲ ਕਨੈਕਟਿਡ ਨਹੀਂ ਹੈ, ਉਹ ਈਗੋ ਦੇ ਨਾਲ ਕਨੈਕਟਿਡ ਹੈ, ਉਹ ਮਾਈਂਡ ਦੇ ਨਾਲ ਕਨੈਕਟਿਡ ਹੈ। ਥੋਟ ਆਉਂਦੀ ਹੈ, ਫਿਰ ਫੀਲਿੰਗ ਆਉਂਦੀ ਹੈ, ਰਾਈਟ? ਉਹ ਅਸੀਂ ਕੰਫਿਊਜ਼ ਹੋ ਗਏ ਆ, ਫਿਰ ਸਾਡੀ ਫੀਲਿੰਗਸ ਦਿਲ ਤੋਂ ਆਉਂਦੇ ਆ, ਫੀਲਿੰਗਸ ਐਕਚੁਅਲੀ ਈਗੋ ਤੋਂ ਆਉਂਦੇ ਆ। ਦੇ ਟਰੈਪਡ ਫਰੋਮ ਦ ਈਗੋ ਐਂਡ ਦੈਨ ਅਸੀਂ ਪ੍ਰੋਜੈਕਟ ਕਰਦੇ ਆਊਟਵਰਡ। ਜਿਹੜੇ ਹਾਰਟ ਕੋਹੈਰੈਂਸ ਆ, ਇਟਸ ਐਨ ਇੰਟੈਲੀਜੈਂਸ, ਅ ਵਿਜ਼ਡਮ ਜਿਹੜੀ ਇਨਵਰਡ ਆ। ਫੀਲਿੰਗਸ ਆ ਆਊਟਵਰਡ, ਕਿਸੇ ਚੀਜ਼ ਨਾਲ ਸਾਨੂੰ ਸਟਿਮੂਲੇਟ ਕੀਤਾ ਆ, ਰਾਈਟ? ਕੋਈ ਚੀਜ਼ ਦੇਖੀ ਆ ਜਾਂ ਕੋਈ ਚੀਜ਼ ਐਕਸਪੀਰੀਅੰਸ ਕੀਤੀ ਤਾਂ ਸਾਨੂੰ ਫੀਲਿੰਗਸ ਆਉਂਦੇ ਆ। ਬਾਹਰ ਦੀ ਚੀਜ਼ ਅਸੀਂ ਐਕਸਪੀਰੀਅੰਸ ਕੀਤੇ ਐਂਡ ਸਾਨੂੰ ਫੀਲਿੰਗਸ ਉੱਠਦੇ ਆ। ਠੀਕ ਆ, ਕੁਛ ਦੇਖਿਆ, ਆਪਾਂ ਨੂੰ ਗੁੱਸਾ ਆ ਗਿਆ। ਐਗਜ਼ੈਕਟਲੀ। ਜਾਂ ਹੈਪੀਨੈਸ ਜਾਂ ਐਕਸਾਈਟਮੈਂਟ ਔਰ ਵਟਐਵਰ। ਬਟ ਜਿਹੜੇ ਹਾਰਟ ਕੋਹੈਰੈਂਸ ਆ, ਇਟਸ ਅ ਵਿਜ਼ਡਮ ਫਰੋਮ ਇਨਸਾਈਡ। ਉਹ ਕਿਤੇ ਲੈ ਕੇ ਨਹੀਂ ਆਉਣੀ ਪੈਂਦੀ। ਇਟਸ ਨਾਟ ਬਾਹਰੋਂ ਸਟਿਮੂਲੇਟਿਡ, ਇਟਸ ਅੰਦਰੋਂ ਹੈ ਹੀ ਹੈ, ਨੈਚੁਰਲ ਸਟੇਟ ਆਫ ਕੌਨਸ਼ੀਅਸਨੈਸ। ਇਹ IQ ਨਾਲੋਂ ਡਿਫਰੈਂਟ ਹੋ ਗਿਆ ਜੀ। IQ ਇੰਟੈਲੀਜੈਂਸ ਕੁਐਸਚਨ ਆਪਾਂ ਕਹਿ ਦਿੰਦੇ ਹਾਂ, EQ ਆਪਾਂ ਕਹਿ ਦਿੰਦੇ ਹਾਂ ਇਮੋਸ਼ਨਲ ਕੁਐਸਚਨ। ਫਿਰ ਇਹ ਹਾਰਟ ਕੋਹੈਰੈਂਸ ਨੂੰ ਨਾਪਣ ਦਾ ਕੀ ਤਰੀਕਾ ਹੈ, ਕੀ ਮਾਪਣ ਦਾ ਤਰੀਕਾ ਹੈ? ਸੋ IQ ਕੀ ਹੈ? IQ is basically the mind, the brain, the intellect. Brain ਦੀ intellect linear ਹੈ, it's logical. Step 1, step 2, step 3 type of ਸੋਚ ਆ brain ਦੀ, right? And ਉਹ linear and logical ਹੈ, ਉਹ brain ਦੀ ਸੋਚ ਆ। ਜਿਹੜੀ EQ ਆ is emotional intelligence, ਆਪਣੇ feelings ਨੂੰ ਕਿੱਦਾਂ control ਕਰਨਾ, ਇਹਨੇ feelings ਨੂੰ like in a it's not linear and logical ਨਹੀਂ ਹੈ, ਜਿੱਦਾਂ ਇੱਕ line 'ਚ ਨਹੀਂ feelings ਆਉਂਦੇ, they spread all over the way, all the place. But EQ is a method of healthy emotions express ਕਰਨਾ. IQ is a way to measure brain the intellect and knowledge and ਸੋਚ। Heart coherence basically is heart communicate ਕਰਦੀ ਹੈ brain ਨੂੰ more than the brain communicates to the heart. In fact, scientifically ਤੁਸੀਂ ਹੁਣ ਤਾਂ ਰਿਸਰਚ ਆ ਰਹੀ ਹੈ ਨਾ, ਵਿਜ਼ਡਮ ਜਿਹੜੀ ਏਂਸ਼ੀਅੰਟ ਵਿਜ਼ਡਮ ਆ, ਜਿਹੜੇ ਸਕ੍ਰਿਪਚਰਸ ਆ, ਉਹ ਤਾਂ ਮੁੜ ਕੇ ਦਿਲ ਦੀ ਗੱਲ ਕਰਦੇ ਆ, ਹਿਰਦੇ ਦੀ ਗੱਲ ਕਰਦੇ ਆ। ਪਰ ਹੁਣ ਸਾਇੰਸ ਪ੍ਰੂਵ ਕਰਨ ਲੱਗੇ 40,000 ਨਿਊਰੋਨਸ ਆ ਦਿਲ 'ਚ। ਅੱਛਾ, ਮੋਰ ਦੈਨ ਦ ਬ੍ਰੇਨ। ਅੱਛਾ, ਨਿਊਰਨਸ ਉਹ ਮੈਸੇਜ ਭੇਜਦੇ ਆ, ਐਂਡ ਐਕਚੁਅਲੀ ਦ ਮੇਨ ਮੈਸੇਂਜਰ ਇਜ਼ ਆਰ ਹਾਰਟ ਟੂ ਦ ਬ੍ਰੇਨ, ਨਾਟ ਦੀ ਅਦਰ ਵੇ ਅਰਾਊਂਡ। ਅੱਛਾ, ਸੋ ਬ੍ਰੇਨ ਹਾਰਟ ਨੂੰ ਮੈਸੇਜ ਨਹੀਂ ਭੇਜਦਾ, ਹਾਰਟ ਬ੍ਰੇਨ ਨੂੰ ਭੇਜਦਾ। ਹਾਰਟ ਬ੍ਰੇਨ ਨੂੰ ਭੇਜਦਾ। ਐਂਡ ਦੈਨ ਸੋ ਜਦੋਂ ਅਸੀਂ ਹਾਰਟ ਕੋਹੈਰੈਂਸ 'ਚ ਹਾਂ, ਅਸੀਂ ਉਹ ਹਾਰਟ ਦੇ ਨਾਲ ਕਨੈਕਟਿਡ ਆ ਫੁੱਲੀ, ਨਾਟ ਇਮੋਸ਼ਨਸ, ਹਾਰਟ ਦੇ ਨਾਲ, ਉਹ ਵਿਜ਼ਡਮ ਦੇ ਨਾਲ, ਤਾਂ ਸਾਡੀ ਸਟੇਟ ਬਦਲ ਜਾਂਦੀ ਆ। 40,000 ਨਿਊਰਨਸ ਦੇ ਅਸੀਂ ਉਹ ਮੈਸੇਂਜਰਸ ਆ ਟੂ ਦ ਬ੍ਰੇਨ, ਐਂਡ ਇਫ ਵੀ ਕਨੈਕਟਿਡ ਟੂ ਦੈਟ ਵਿਜ਼ਡਮ, ਵੀ ਆਰ ਆਲਵੇਜ਼ ਇਨ ਅ ਸਟੇਟ ਆਫ ਕਾਮ, ਵੀ ਆਰ ਆਲਵੇਜ਼ ਇਨ ਅ ਸਟੇਟ ਆਫ ਪੀਸ। ਸੋ ਦਿਲ ਦੀ ਖੇਡ ਆ ਸਾਰੀ। ਦਿਲ ਦੀ ਖੇਡ ਆ। ਉਹ ਕਹਿੰਦੇ ਨਹੀਂ ਨਾ, ਦਿਲ ਦਾ ਮਾਮਲਾ ਹੈ।
ਇਟ ਇਜ਼ ਟਰੂ। ਸੋ ਹੁਣ ਜਿਹੜਾ ਇਹ ਗੱਲਬਾਤ ਸੋਚਦੇ ਹੁੰਦੇ ਸੀ ਜਾਂ ਹੁਣ ਸਾਇੰਸ ਨੇ ਵੀ ਪ੍ਰੂਵ ਕੀਤਾ ਸੀਗਾ ਵੀ ਹਾਰਟ ਤਾਂ ਕੁਛ ਨਹੀਂ, ਇਟਸ ਜਸਟ ਬਲੱਡ ਪੰਪਿੰਗ ਆਰਗਨ, ਰਾਈਟ? ਉਹ ਬਲੱਡ ਪੰਪਿੰਗ ਆਰਗਨ ਵਾਲੀ ਸਿਸਟਮ ਨਹੀਂ ਹੈਗਾ, ਹੁਣ ਇਹ ਕਮਿਊਨੀਕੇਟ ਕਰਦਾ ਬ੍ਰੇਨ ਨਾਲ। ਦੈਟ ਇਜ਼ ਵਾਟ ਦ ਰਿਸਰਚ ਇਜ਼ ਟੈਲਿੰਗ ਅਸ। The research is telling us, and it's not fairly new, it's over 20 years old, this research is, that measurable hai, hun. Science is measurable and quantifiable, that the neurons are more, ਜਿਹੜੇ neurons are messengers of the, in the body system's messengers there. Dil de messengers, neurons is way more than the brain. And actually, je ਤੁਸੀਂ electromagnetic field ਦੇਖਦੇ ਆ, ਜਿਹੜੇ electromagnetic field 100 times stronger ਦਿਲ ਦੀ ਹੈ than the brain. Electromagnetic field ਕੀ ਹੈ? ਸਾਡੀ ਜਿਹੜੀ energy field ਹੈ, ਜਿਹੜੇ basically we send out our existence 100 times stronger in the heart than the brain. ਫਿਰ ਜੇ ਨੈਚੁਰਲੀ ਹੀ ਹੈਗਾ ਸੁਖੀ ਜੀ ਵੀ ਹਾਰਟ ਦੇ ਵਿੱਚ ਵਿਜ਼ਡਮ ਹੈ, ਦਿਲ ਤੁਹਾਡਾ ਵਾਈਜ਼ ਡਿਸੀਜਨਸ ਲੈਂਦਾ, ਜਾਂ ਤੁਹਾਡੀ ਜਿਹੜੀ ਸਿਆਣਪ ਆ ਉਹ ਦਿਲ ਦੇ ਵਿੱਚ ਕਿਤੇ ਨਾ ਕਿਤੇ ਲੁਕੀ ਹੋਈ ਆ, ਦਿਲ ਤੁਹਾਡਾ ਸਿਗਨਲ ਭੇਜਦਾ ਬ੍ਰੇਨ ਨੂੰ, ਫਿਰ ਤਾਂ ਸਾਰੀ ਦੁਨੀਆ ਹੀ ਚੰਗੀ ਹੋਣੀ ਚਾਹੀਦੀ ਹੈ। Absolutely. ਫਿਰ ਤਾਂ ਸਾਰੀ ਦੁਨੀਆ ਚੰਗਿਆਈ ਦੇ ਰਾਹ ਤੇ ਚੱਲੇ, ਫਿਰ ਬੁਰਾਈ ਕਿੱਥੋਂ ਆ ਜਾਂਦੀ ਹੈ? ਸਾਰੀ ਦੁਨੀਆ ਹੈ ਹੀ ਚੰਗੀ ਹੈ। What is the difference is that ਬੁਰਾਈ ਕਿੱਥੋਂ ਆਉਂਦੀ ਹੈ? ਐਕਸ਼ਨਸ ਚੰਗੇ ਮਾਰੇ ਹੁੰਦੇ ਆ, ਇਨਸਾਨ ਨਹੀਂ ਮਾਰਾ ਹੁੰਦਾ ਕਦੇ ਵੀ। ਇਨਸਾਨ ਆਲਵੇਜ਼ ਹੀ ਚੰਗਾ ਹੁੰਦਾ, ਬਟ ਇਨਸਾਨ ਦੇ ਐਕਸਪੀਰੀਅੰਸਿਸ, ਜਿਹੜੇ ਲਾਈਫ ਦੇ ਐਕਸਪੀਰੀਅੰਸਿਸ ਆ, ਜਾਂ ਉਹ ਟਰਾਮਾ 'ਚ ਆ ਜਾਂਦੇ ਆ, ਐਂਡ ਉਹਨਾਂ ਨੇ ਲਾਈਕ ਇਫ ਦੇਵ ਹੈਡ ਵੈਰੀ ਬੈਡ ਐਕਸਪੀਰੀਅੰਸਿਸ ਇਨ ਲਾਈਫ, ਐਂਡ ਉਹਨਾਂ ਦੀ ਬਹੁਤ ਦੁਖੀ ਜ਼ਿੰਦਗੀ ਹੈ, ਉਹਨਾਂ ਦੀ ਥੋਟ ਸਿਸਟਮ ਆ ਜਾਂਦੀ ਆ ਵਿੱਚ ਬ੍ਰੇਨ, that life is hard, ਜਾਂ ਕੋਈ ਕਹਿੰਦਾ ਸੀਗਾ ਜਾਂ ਮਾਰੋ ਜਾਂ ਮਰੋ। And it's like, okay, if that's your belief, ਇਹ ਜੇ ਤੁਹਾਡੀ ਸੋਚ ਆ, obviously ਤੁਸੀਂ always defense 'ਚ ਹੋਵੋਗੇ। ਡਿਫੈਂਸ ਹਾਰਟ ਤੋਂ ਨਹੀਂ ਆਉਂਦੀ, ਡਿਫੈਂਸ ਬ੍ਰੇਨ ਤੋਂ ਆ। ਸੋ ਉਹ ਲੇਅਰਸ ਜਿਹੜੇ ਦਿਲ ਦੇ ਆਲੇ ਦੁਆਲੇ ਲੇਅਰਸ ਜੰਮਣ ਲੱਗ ਜਾਂਦੇ ਆ ਦੁੱਖ ਦੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ। ਜਦੋਂ ਉਹ ਲੇਅਰਸ ਆ ਜਾਂਦੇ ਆ, ਫਿਰ ਅਸੀਂ ਹਾਰਟ ਕੋਹੇਰੈਂਸ ਤੋਂ ਪਰੇ ਹੋ ਗਏ, ਫਿਰ ਅਸੀਂ ਆਪਣੇ ਡਾਰਕ ਸਾਈਡ 'ਚ ਆ ਗਏ ਆ, ਵਿਚ ਇਜ਼ ਦੀ ਈਗੋ। ਫਿਰ ਇਹ ਸਿੱਖਣੀ ਪੈਂਦੀ ਹੈ ਜੀ ਹਾਰਟ ਕੋਹੇਰੈਂਸ। ਹੁਣ ਜੇ ਸਪੋਜ਼ਿੰਗ ਹੁਣ ਐਕਸਪੀਰੀਅੰਸਿਸ ਤਾਂ ਹਰ ਬੰਦੇ ਦੇ ਮਾੜੇ ਹੁੰਦੇ ਆ ਲਾਈਫ ਦੇ ਵਿੱਚ, ਹਰੇਕ ਨਾਲ ਕੁਛ ਨਾ ਕੁਛ ਤਾਂ ਮਾੜਾ ਹੋਇਆ ਹੀ ਹੋਊਗਾ, ਫਿਰ ਉਹ ਤਾਂ ਤੁਹਾਡੇ ਕਹਿਣ ਦੇ ਮੁਤਾਬਿਕ ਤਾਂ ਫਿਰ ਉਹ ਹਾਰਟ ਨੂੰ ਢੱਕ ਲਿਆ ਉਹ ਐਕਸਪੀਰੀਅੰਸ ਨੇ। ਫਿਰ ਕੀ ਹਾਰਟ ਕੋਹੇਰੈਂਸ ਨੂੰ ਸਿੱਖਣਾ ਪੈਣਾ? ਹਾਂਜੀ, ਟੂ ਕਮ ਥੋੜ੍ਹਾ ਜਿਹਾ ਸਟ੍ਰੇਂਜ ਲੱਗਦਾ ਨਾ, ਫਿਰ ਜਿਹੜੀ ਸਾਡੀ ਨੈਚੁਰਲ ਸਟੇਟ ਹੈ ਸਾਨੂੰ ਸਿੱਖਣਾ ਪੈਂਦਾ ਉੱਥੇ ਆਉਣ ਨੂੰ। ਬਟ ਯੈਸ, ਵੀ ਹੈਵ ਟੂ ਰੀਲਰਨ ਹਾਊ ਟੂ ਬੀ ਹਿਊਮਨ ਅਗੇਨ। ਅਸੀਂ ਹਿਊਮਨ ਡੂਇੰਗਸ ਬਣ ਗਏ ਹਾਂ, ਨਾਟ ਹਿਊਮਨ ਬੀਇੰਗਸ। ਸੋ ਸਾਨੂੰ ਮੁੜ ਕੇ ਸਿੱਖਣਾ ਪੈਣਾ। ਇਹਦੇ ਡਿਫਰੈਂਸ ਦੱਸੋ ਪਹਿਲਾਂ, ਹਿਊਮਨ ਡੂਇੰਗ ਨਾਟ ਹਿਊਮਨ ਬੀਇੰਗਸ, ਜਿਹੜੀ ਤੁਸੀਂ ਆਹ ਦੋ ਲਫ਼ਜ਼ ਬੋਲੇ ਨੇ, ਇਹਨਾਂ ਦਾ ਡਿਫਰੈਂਸ ਦੱਸੋ। ਸੋ ਹਿਊਮਨ ਡੂਇੰਗਸ ਇਜ਼ ਅਸੀਂ ਬਹੁਤ ਇੰਪੋਰਟੈਂਸ ਦਿੱਤੇ ਟਾਸਕ ਨੂੰ, ਕੰਮ ਕਰਨ ਨੂੰ। ਅਸੀਂ ਕਿੰਨੇ ਕੰਮ ਕਰ ਸਕਦੇ ਇੱਕ ਦਿਨ 'ਚ? ਆਈ ਐਮ ਬਿਜ਼ੀ, ਆਈ ਹੈਵ ਗੋਟ ਸੋ ਮਚ ਸਟਫ ਟੂ ਡੂ। ਅਸੀਂ ਬ੍ਰੇਨ ਨੂੰ ਬਹੁਤ ਇੰਪੋਰਟੈਂਸ ਦਿੱਤੇ, ਕਿੰਨਾ ਸੋਚ ਸਕਦੇ, ਕਿੰਨਾ ਕਰ ਸਕਦੇ, ਕਿੰਨਾ ਕਮਾ ਸਕਦੇ ਹਾਂ, ਕਿੰਨੇ ਘਰ ਬਿਲਡ ਕਰ ਸਕਦੇ, ਕਿੰਨੀ ਗੱਡੀਆਂ ਲੈ ਸਕਦੇ, ਬੱਚਿਆਂ ਨੂੰ ਕਿੰਨੀ ਐਜੂਕੇਸ਼ਨ ਦੇ ਸਕਦੇ, ਕਿੰਨਾ ਘਰ ਦਾ ਕੰਮ ਕੀਤਾ। ਐਵਰੇਜ ਤੁਸੀਂ ਕਮਿਊਨੀਕੇਸ਼ਨ ਦੇਖੋ ਦੋ ਇਨਸਾਨਾਂ 'ਚ, ਇਟਸ ਆਲਵੇਜ਼ ਔਨ, ਹਾਂਜੀ ਤੁਸੀਂ ਕੀ ਕੀਤਾ ਅੱਜ, what did you accomplish today? ਤੋ ਟਾਸਕਸ ਹੋ ਗਏ ਨਾ, ਤੋ ਹਿਊਮਨ ਡੂਇੰਗ ਦੇ ਵਿੱਚ ਆ ਗਏ ਅਸੀਂ। ਅੱਛਾ, ਵੈਲਿਊ ਦੇਤੇ ਅਸੀਂ ਡੂਇੰਗ ਨੂੰ, ਜਿੰਨਾ ਤੁਸੀਂ ਐਕਸ਼ਨ ਇਨ ਅ ਡੇ ਕੀਤਾ ਉਹਨੂੰ ਅਸੀਂ ਵੈਲਿਊ ਦੇਣ ਲੱਗ ਗਏ। ਹਿਊਮਨ ਬੀਇੰਗ ਕੀ ਹੈ? ਅਸੀਂ ਉਹ ਹਾਰਟ ਕੋਹੇਰੈਂਸ ਆ ਗਏ, ਅਸੀਂ ਉਸ ਸਟੈਡੀ ਹਾਰਮੋਨੀਅਸ ਪਲੇਸ 'ਚ ਰਹਿੰਦੇ ਹਾਂ। ਕੰਮ ਕਾਰ ਵੀ ਕਰਨਾ ਆ, ਬਟ ਇੰਪੋਰਟੈਂਸ ਉਹ ਕੰਮ ਕਰਤੇ ਨਹੀਂ ਹੈ, ਇਟਸ ਐਕਚੁਅਲੀ ਹਾਊ ਆਈ ਡੂ ਇਟ, ਹਾਊ ਆਈ ਲਿਵ, ਹਾਊ ਆਈ ਕਮਿਊਨੀਕੇਟ। ਮੇਰੇ ਰਿਲੇਸ਼ਨਸ਼ਿਪਸ ਕਿੱਦਾਂ ਦੇ ਆ, ਮੈਂ ਕੰਮ ਕਿਹੜੀ ਜਗ੍ਹਾ ਤੋਂ ਕਰ ਰਹੇ ਹਾਂ। ਲਾਈਕ ਅਸੀਂ ਸਟੈਡੀ ਐਂਡ ਹਾਰਟ ਫੈਲਟ ਐਂਡ ਕਾਈਂਡਨੈਸ ਐਂਡ ਕੰਪੈਸ਼ਨ ਜਾਂ ਸਟ੍ਰੈਸਡ ਜਾਂ ਲਾਈਕ ਕੰਪਲੇਨਿੰਗ ਐਂਡ ਐਂਗਰੀ ਐਂਡ ਬਿਟਰ। That's the difference. Human being is a state of harmony. Human doing is more often than not a state of stress and task driven. ਜਿੱਦਾਂ ਅਸੀਂ ਕੰਮ ਕਰਕੇ ਆਪਣੀ ਇੰਪੋਰਟੈਂਸ ਬਣਾ ਰਹੇ ਹਾਂ। ਫਿਰ ਸਿੱਖਣਾ ਪੈਂਦਾ ਹੁਣ, ਕਿਉਂਕਿ ਅਸੀਂ ਹਿਊਮਨ ਡੂਇੰਗ ਦੇ ਵਿੱਚ ਪੈ ਗਏ, ਇਸ ਕਰਕੇ ਅਸੀਂ ਹਿਊਮਨ ਬੀਇੰਗ ਤੋਂ ਦੂਰ ਹੋ ਗਏ। ਫਿਰ ਇਸ ਕਰਕੇ ਦੁਬਾਰਾ ਤੋਂ ਲਿਆਉਣਾ ਪੈਂਦਾ ਆਪਦੇ ਦਿਲ ਨੂੰ ਉੱਥੇ ਹਾਰਟ ਕੋਹੈਰੈਂਸ ਵਾਲੇ ਪਾਸੇ ਨੂੰ ਦੁਬਾਰਾ ਲੈ ਕੇ ਜਾਓ, ਵੀ ਆਪਣੇ ਦਿਲ ਦਾ ਜਿਹੜਾ ਵਿਜ਼ਡਮ ਹੈ, ਜਿਹੜੀ ਤੁਹਾਡੀ ਅੰਦਰ ਦੀ ਇਨਸਾਨੀਅਤ ਹੈ, ਉਹਨੂੰ ਫਿਰ ਪਹਿਚਾਣੋ ਦੁਬਾਰਾ ਤੋਂ। ਐਬਸੋਲੂਟਲੀ। ਜਿੱਦਾਂ ਹੁਣ ਦੇਖੋ ਜਸਪ੍ਰੀਤ ਜੀ, ਮੋਸਟਲੀ ਹੁਣ ਇਨ ਦ ਲਾਸਟ 100 ਸਾਲ ਦੀ ਇਹ ਬਿਮਾਰੀ ਹੈ। ਉਸ ਤੋਂ ਪਹਿਲਾਂ ਬਹੁਤ ਜ਼ਿਆਦਾ ਐਮਫਸਿਸ ਹਾਰਟ 'ਤੇ ਸੀਗਾ। ਹੁਣ ਤੁਸੀਂ ਕੋਈ ਵੀ
sacred texts, scriptures ਦੇਖ ਲਓ, ਤੁਸੀਂ ਉਹਨਾਂ 'ਚ ਦੇਖੋਗੇ ਫਿਰ ਬਹੁਤ ਇੰਪੋਰਟੈਂਸ ਦਿੱਤੀ ਸੀ ਦਿਲ 'ਤੇ। ਹੁਣ ਜੀਸਸ ਕ੍ਰਾਈਸਟ ਦ ਹਾਰਟ ਆਫ ਦ ਕ੍ਰਾਈਸਟ, ਹਿੰਦੂਇਜ਼ਮ 'ਚ ਦ ਹਾਰਟ ਚੱਕਰਾ, ਅਨਹਤਾ ਚੱਕਰਾ, ਬੁੱਧਿਜ਼ਮ 'ਚ ਵੀ ਉਹ ਹਾਰਟ ਸੈਂਟਰ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ 'ਚ ਵੀ ਗਟ ਗਟ ਅੰਤਰ ਸਰਬ ਨਿਰੰਤਰ, ਐਂਡ ਕੁਰਾਨੇ ਪਾਕ 'ਚ ਵੀ ਕਿੰਨੀ ਵਾਰੀ ਜ਼ਿਕਰ ਕੀਤਾ ਕਲਬ ਦਾ, ਦਿਲ ਦਾ। ਤੋ ਦੈਟ ਵਾਜ਼ ਵੈਰੀ ਕਾਮਨ ਪੁਰਾਣੇ ਟਾਈਮ 'ਚ, ਸਤਯੁਗ ਸਾਰੇ ਦਿਲ ਤੋਂ ਹੀ ਚੱਲਦੇ ਸੀਗੇ। ਇਟ ਵਾਜ਼ ਅ ਹਾਰਟ ਸੈਂਟਰ ਕਮਿਊਨੀਕੇਸ਼ਨ, ਸਾਡੀ ਰਿਲੇਸ਼ਨਸ਼ਿਪਸ ਦਿਲ ਤੋਂ ਹੀ ਸੀ। ਹੁਣ ਅਸੀਂ ਬ੍ਰੇਨ ਫੋਕਸਡ ਹੋ ਗਏ ਨਾ ਲਾਸਟ 100 years, ਬਹੁਤ ਨਿਊ ਡਿਜ਼ੀਜ਼ ਹੈ, ਡਿਜ਼ੀਜ਼ ਹੀ ਕਹੋਗੇ, ਨਵੀਂ ਤੁਸੀਂ ਕਹਿ ਸਕਦੇ ਬਿਮਾਰੀ ਹੈ, ਐਂਡ ਵੀ ਕੈਨ ਚੇਂਜ ਇਟ, ਐਂਡ ਨਾਓ ਬਹੁਤ ਜ਼ਰੂਰੀ ਹੈ ਚੇਂਜ ਕਰਨ ਨੂੰ। ਐਂਡ ਦੁੱਖ ਮੋਸਟਲੀ ਇੱਕ ਦਾਰੂ ਹੈ, ਸੁੱਖ ਰੋਗ ਹੈ। ਦੁੱਖ ਦੇ ਜ਼ਰੀਏ ਅਸੀਂ ਰੀਅਲਾਈਜ਼ ਕਰਦੇ ਆ, ਫਿਰ ਇਹ ਜਿਹੜੀ ਜ਼ਿੰਦਗੀ ਅਸੀਂ ਇੰਪੋਰਟੈਂਟ ਬਣਾਤੀ ਆ ਬ੍ਰੇਨ ਦੀ, ਮਾਈਂਡ ਦੀ, ਟਾਸਕ ਦੀ, ਚੀਜ਼ਾਂ ਦੀ, ਉਹ ਇਟਸ ਨਾਟ ਗਿਵਿੰਗ ਮੀ ਪਲੈਜ਼ਰ, ਮੈਨੂੰ ਇਹਦੇ ਤੋਂ ਆਨੰਦ ਨਹੀਂ ਆ ਰਿਹਾ। ਤਾਂ ਇੱਕ ਰੀਅਲਾਈਜ਼ੇਸ਼ਨ ਆਉਣ ਲੱਗ ਜਾਂਦੀ ਹੈ ਅੰਦਰ, ਫਿਰ ਓਕੇ what is it, ਜ਼ਿੰਦਗੀ ਕਿਉਂ ਅਸੀਂ ਇੱਥੇ ਆਏ ਹਾਂ। It can't be ਫਿਰ ਐਜੂਕੇਸ਼ਨ ਇੰਨੀ ਇਕੱਠੀ ਕਰ ਲਓ, it can't be that ਘਰ ਬਣਾ ਲਓ ਵੱਡੇ ਤੋਂ ਵੱਡੇ, it can't be ਗੱਡੀਆਂ ਇਕੱਠੇ ਕਰ ਲਓ ਔਰ ਜੌਬਸ ਬੈਟਰ ਤੋਂ ਬੈਟਰ, ਜਾਂ ਬੱਚੇ ਗ੍ਰੈਂਡ ਚਿਲਡਰਨ ਦੇਖੋ। ਇਸ ਤੋਂ ਡੀਪਰ ਮੀਨਿੰਗ ਕੀ ਆ ਜ਼ਿੰਦਗੀ ਦਾ, ਉਹ ਇੱਕ ਸੋਚ ਆਉਣ ਲੱਗ ਜਾਂਦੀ ਆ। ਐਂਡ ਦੇਰ ਇਜ਼ ਅ ਗॉड ਸ਼ੇਪਡ ਹੋਲ ਇਨਸਾਈਡ ਆਫ ਈਚ ਆਫ ਐਵਰੀ ਵਨ ਆਫ ਅਸ, ਇੱਕ ਰੱਬ ਦੀ ਹੋਲ ਆ ਸਾਡੇ ਸਾਰਿਆਂ ਦੇ ਅੰਦਰ। ਐਂਡ ਬਿਕਾਜ਼ ਅਸੀਂ ਦਿਲ ਤੋਂ ਨਹੀਂ ਜੀ ਰਹੇ, ਮਾਈਂਡ ਤੋਂ ਜੀ ਰਹੇ ਹਾਂ, ਉਹ ਗॉड ਸ਼ੇਪਡ ਹੋਲ ਇੱਕ ਗੈਪ ਰਹਿ ਜਾਂਦੀ ਹੈ ਸਾਡੇ ਅੰਦਰ। ਐਂਡ ਅਸੀਂ ਰੀਅਲਾਈਜ਼ ਕਰਨ ਲੱਗ ਜਾਂਦੇ ਹਾਂ ਫਿਰ ਸਾਡੇ ਅੰਦਰ ਕੋਈ ਸਮਥਿੰਗ ਮਿਸਿੰਗ ਹੈ, ਸਮਥਿੰਗ ਮਿਸਿੰਗ ਹੈ। ਐਂਡ ਦੈਨ ਸਾਡੀ ਸਰਚ ਸ਼ੁਰੂ ਹੁੰਦੀ ਹੈ, ਐਂਡ ਦੈਨ ਵੀ ਗੋ ਰਿਵਰਸ। ਐਂਡ ਫਿਰ ਅਸੀਂ ਲੱਭਦੇ ਹਾਂ ਕੋਈ ਜਗ੍ਹਾ ਜਿੱਥੇ ਅਸੀਂ ਸਿੱਖ ਸਕਦੇ ਹਾਂ, ਜਾਂ ਅਸੀਂ ਮਜ਼ਹਬ ਦੇ ਮੁਤਾਬਿਕ ਸਿੱਖਣ ਟਰਾਈ ਕਰਦੇ ਸਿੱਖਣ ਨੂੰ, ਐਂਡ ਪਾਠ ਐਂਡ ਪੂਜਾ ਤੋਂ ਸ਼ੁਰੂਆਤ ਮੋਸਟਲੀ ਉੱਥੇ ਹੁੰਦੀ ਹੈ। ਫਿਰ ਮੈਡੀਟੇਸ਼ਨ ਨਾਲ ਤੁਰਦੇ ਹਾਂ, ਐਂਡ ਦੈਨ ਵੀ ਹੈਵ ਟੂ ਬੇਸਿਕਲੀ ਇੱਕ ਟਾਈਮ ਆਉਂਦਾ ਜਿੱਥੇ ਜੇ ਤੁਸੀਂ ਐਬਸੋਲੂਟਲੀ ਹਾਰਟ ਕੋਹਰੈਂਸ ਰਹਿਣਾ, ਇਟ ਹੈਜ਼ ਟੂ ਬੀ ਅ ਮੋਮੈਂਟ ਟੂ ਮੋਮੈਂਟ ਪ੍ਰੈਕਟਿਸ। ਇਟਸ ਨਾਟ ਸੁਬਾਹ ਰੱਬ ਦਾ ਟਾਈਮ ਹੈ, ਸ਼ਾਮ ਰੱਬ ਦਾ ਟਾਈਮ ਹੈ, ਤਾਂ ਵਿੱਚ ਵਿਚਾਲੇ ਉਹ ਤਾਂ ਫਿਰ ਕੰਮ ਹੀ ਕਰ ਰਹੇ ਆ ਨਾ, ਉਹ ਤਾਂ ਫਿਰ ਕੰਮ ਕੀਤਾ ਜਾ ਰਿਹਾ ਵੀ ਸਵੇਰੇ ਟਾਈਮ ਹੈ, ਸ਼ਾਮ ਨੂੰ ਟਾਈਮ ਹੈ, ਇਨ ਬਿਟਵੀਨ ਆਪਣੇ ਕੰਮ ਕਰੀ ਚਲੋ, ਉਹ ਵੀ ਇੱਕ ਕੰਮ ਹੈ। ਸੋ ਅਸੀਂ ਚੇਂਜ ਕਰਨਾ ਟੂ ਅ ਸਟੇਟ ਆਫ, ਫਰੋਮ ਅ ਸਟੇਟ ਆਫ ਡੂਇੰਗ ਟੂ ਅ ਸਟੇਟ ਆਫ ਬੀਇੰਗ। ਤਾਂ ਆਪਣਾ ਕੰਮ ਕਰੇ, ਜਿੱਦਾਂ ਤੁਸੀਂ ਹੁਣ ਰੇਡੀਓ ਹੋਸਟ ਆ, ਯੂ ਕੈਨ ਬੀ ਫੁੱਲੀ ਇਨ ਦਾ ਹਾਰਟ ਤੋਂ ਤੁਸੀਂ ਉਹ ਕੰਮ ਕਰੋ, ਉਹ ਵਾਈਬ੍ਰੇਸ਼ਨ ਵੀ ਜਾਂਦੀ ਹੈ, ਉਹ 100 ਟਾਈਮ ਸਟਰੋਂਗਰ ਉਹ ਹਾਰਟ ਦੀ ਵਾਈਬ੍ਰੇਸ਼ਨ ਹੈ, ਉਹਨਾਂ ਮਹਿਸੂਸ ਹੁੰਦੀ ਹੈ। ਐਂਡ ਦੈਟਸ ਵਾਈ ਜਦੋਂ ਅਸੀਂ ਸਪਿਰਿਚੁਅਲ ਸੰਗਤ 'ਚ ਬਹਿੰਦੇ ਆ ਜਾਂ ਸਪਿਰਿਚੁਅਲ ਲੋਕਾਂ ਨਾਲ ਬਹਿੰਦੇ ਆ, ਵੀ ਫੀਲ ਸਮਥਿੰਗ, ਇਟਸ ਲਾਈਕ ਆਈ ਫੀਲ ਸਮਥਿੰਗ, ਆਈ ਡੋਂਟ ਨੋ, ਆਈ ਕੈਨਟ ਐਕਸਪਲੇਨ ਇਟ, ਐਕਸਪਲੇਨ ਨਹੀਂ ਕਰ ਹੁੰਦਾ, ਪਰ ਕੁਛ ਮਹਿਸੂਸ ਹੁੰਦਾ ਉਹਨਾਂ ਨਾਲ ਬਹਿ ਕੇ। ਉਹ ਜਿਹੜੀ ਇਨਸਾਨੀਅਤ ਸਾਡੇ ਵਿੱਚ ਪਾਈ ਗਈ ਹੈ ਬਤੌਰ, ਕਿਉਂਕਿ ਅਸੀਂ ਇਨਸਾਨ ਦੇ ਤੌਰ 'ਤੇ ਜਨਮ ਲਿਆ, ਸਾਡੇ ਅੰਦਰ ਇੱਕ ਇਨਸਾਨੀਅਤ ਪਾਈ ਹੈ, ਨੇਚਰ ਨੇ ਪਾਈ ਹੈ, ਕੁਦਰਤ ਨੇ ਪਾਈ ਹੈ। ਉਹ ਇਨਸਾਨੀਅਤ ਤੋਂ ਅਸੀਂ ਹੌਲੀ ਹੌਲੀ ਦੂਰ ਹੋ ਜਾਂਦੇ ਹਾਂ, ਉਹ ਇਨਸਾਨੀਅਤ ਦੇ ਅਸੀਂ ਵਾਪਸ ਨੇੜੇ ਆਉਣਾ, ਦੈਟ ਇਜ਼ ਵਾਟ ਮੈਂ ਤਾਂ ਇਹੀ ਸਮਝੀ, ਇਹੀ ਹੁੰਦੀ ਆ ਹਾਰਟ ਕੋਹਰੈਂਸ। ਸੋ ਇਨਸਾਨੀਅਤ ਪਾਈ ਨਹੀਂ ਗਈ, ਅਸੀਂ ਹੈ, ਇਨਸਾਨੀਅਤ ਹੈ ਅਸੀਂ, ਵੀ ਆਰ ਕਾਈਂਡਨੈਸ, ਕੰਪੈਸ਼ਨ, ਲਵ, ਪੀਸ, ਉਹ ਸਾਰੀ ਸਾਡੀ ਨੈਚੁਰਲ ਫਿਤਰਤ ਹੈ, ਉਹ ਅਸੀਂ ਹੈ। ਉਹ ਤੋਂ ਅਸੀਂ ਦੂਰ ਹੋ ਜਾਂਦੇ ਹਾਂ ਜ਼ਿੰਦਗੀ 'ਚ। ਈਗੋ ਦੇ ਲੇਅਰਸ, ਜਿਹੜੇ ਨਫਸ ਅਸੀਂ ਕਹਿ ਦਿੰਦੇ ਹਾਂ, ਉਹ ਈਗੋ ਦੇ ਲੇਅਰ ਸਾਡੇ 'ਤੇ ਅਸੀਂ ਜਾਂ ਅਕਿਊਮੂਲੇਟ ਕਰਦੇ ਹਾਂ, ਜਾਂ ਲੋਕਾਂ ਕਰਕੇ, ਜਾਂ ਪੇਰੈਂਟਸ ਕਰਕੇ, ਜਾਂ ਬਿਲੀਫਸ, ਉਹ ਸਾਰੀ ਸੋਚ, ਬਿਲੀਫਸ, ਹਾਰਡਨੈਸ ਸਾਡੇ 'ਤੇ ਆ ਜਾਂਦੀ ਹੈ। ਫਿਰ ਸਮ ਪੁਆਇੰਟ ਉਹ ਉਤਾਰਨੇ ਹੁੰਦੇ ਆ, ਬੈਕ ਟੂ ਹੋਮ। ਕਿਵੇਂ ਉਤਾਰਨੇ ਆ ਜੀ, ਇਹ ਸਮਝਾਓ, ਉਤਾਰਨੇ ਕਿਵੇਂ ਆ? ਹੁਣ ਜਦੋਂ ਅਸੀਂ ਕੈਂਪ ਕਰਾਉਂਦੇ ਹਾਂ, ਐਂਡ 8 ਦਿਨਾਂ ਦੇ ਕੈਂਪਸ ਹੁੰਦੇ ਆ, ਉਹਦੇ ਵਿੱਚ ਬੇਸਿਕਲੀ ਸਟੈਪ ਬਾਈ ਸਟੈਪ ਇਹ ਲੈਜ਼ ਅਸੀਂ ਉਤਾਰਦੇ ਹਾਂ। ਸਾਡੇ ਕੋਲ ਇੱਕ ਬਹੁਤ ਪਾਵਰਫੁਲ ਟੈਕਨੀਕ ਹੈ, ਜਿਹੜੇ ਦਿਲ ਦੇ ਜਿਹੜੇ ਲੈਜ਼ ਉਤਾਰਨੇ ਆ, ਐਂਡ ਬਾਈ ਦ 7th ਡੇ ਤੁਸੀਂ ਆਪਣੀ ਨੈਚੁਰਲ ਫਿਤਰਤ ਮਹਿਸੂਸ ਕਰਦੇ ਆ। ਅੱਛਾ। which is love, which is kindness, which is compassion. ਦੇਖੋ, ਜੇ ਅਸੀਂ kindness and compassion and love ਤੋਂ ਨਹੀਂ ਜੀਂਦੇ, it's a very sad life. No? All the time ਅਸੀਂ ਗੁੱਸੇ 'ਚ, all the time ਅਸੀਂ jealousy 'ਚ, all the time ਅਸੀਂ compare ਕਰ ਰਹੇ ਹਾਂ, it's hard. Love and peace and compassion is easy.
ਤੋ ਅਸੀਂ ਉਹ 8 ਦਿਨਾਂ 'ਚ ਇਹੀ ਕਹਿੰਦੇ ਆ ਲਾਈਕ ਕਿਉਂ ਅਸੀਂ ਉਹ ਕੈਂਪ ਲਾਉਂਦੇ ਆ ਇਜ਼ ਬਿਕਾਜ਼ ਐਂਡ ਦੇ ਫ੍ਰੀ 8 ਦਿਨਾਂ ਦੇ ਕੈਂਪ ਉਹ ਫ੍ਰੀ ਲਾਉਂਦੇ ਆ ਕਿਉਂਕਿ ਹੁਣ ਐਂਜ਼ਾਈਟੀ ਐਂਡ ਸਟ੍ਰੈਸ ਬਹੁਤ ਹੈ ਦੁਨੀਆ 'ਚ ਐਂਡ ਜਦੋਂ ਮੋਸਟਲੀ ਜਦੋਂ ਕੈਂਪ 'ਚ ਆਉਂਦੇ ਆ ਲੋਟ ਆਫ ਪੀਪਲ ਆਪਣੇ ਸ਼ੇਅਰ ਕਰਦੇ ਐਕਸਪੀਰੀਐਂਸਿਸ ਫਿਰ ਅਸੀਂ ਬਹੁਤ ਸਟ੍ਰੈਸਡ ਆ ਅਸੀਂ ਐਂਜ਼ਾਈਟੀ 'ਚ ਆ ਅਸੀਂ ਡਿਪਰੈਸ਼ਨ 'ਚ ਆ ਉਹਨੂੰ ਅਸੀਂ ਡਾਰਕ ਹਾਰਟ ਕਹਿੰਦੇ ਆ ਅੱਛਾ ਜਿਹੜਾ ਹਾਰਟ ਬੰਦ ਹੈ ਬੇਸਿਕਲੀ ਅੱਛਾ ਐਂਡ ਇੰਨਾ ਕਵਰਡ ਅਪ ਹੋ ਗਿਆ ਡਾਰਕ ਹੋ ਗਿਆ ਜਿਹੜੇ ਅਸੀਂ ਸਿਰਫ ਸਰਵਾਈਵਲ 'ਚ ਆ ਸਰਵਾਈਵ ਕਰਨਾ ਚਾਹੁੰਦੇ ਆ ਜਿੱਦਾਂ ਐਨੀਮਲ ਬੇਸਿਕਲੀ ਐਨੀਮਲ ਸਰਵਾਈਵ ਹੀ ਕਰਦਾ ਖਾ ਲਿਆ ਪੀ ਲਿਆ ਸੌ ਲਿਆ ਮੇਬੀ ਰੀਪਰੋਡਿਊਸ ਕਰ ਲਿਆ ਰਾਈਟ and washroom chal again then That's same pretty again much it, huh? that is the animal so dark heart ਜਿਹੜਾ ਬਹੁਤ ਟੱਕਿਆ ਆ from humanity ਉਹ ਬਹੁਤ ਜ਼ਿਆਦਾ ਸਟ੍ਰੈਸ 'ਚ ਰਹਿੰਦੇ ਆ ਉਹ ਫਿਰ ਜਸਟ ਐਨੀਮਲਿਸਟਿਕ ਉਹਨਾਂ ਦੇ ਟੈਂਡੈਂਸੀਜ਼ ਹੋ ਜਾਂਦੇ ਆ ਸਰਵਾਈਵ ਕਰੋ nothing more than that and some dark extremely dark ਚਲ ਜਾਂਦੇ ਡਿਪਰੈਸ਼ਨ ਐਂਡ ਐਂਜ਼ਾਈਟੀ 'ਚ ਤਾਂ ਉਹਨਾਂ ਤੋਂ ਸਰਵਾਈਵ ਵੀ ਨਹੀਂ ਕਰ ਹੁੰਦਾ ਸੋ ਇਹ ਪਹਿਲੀ ਸਟੇਜ ਆ ਅਵੇਅਰਨੈਸ ਹੋਣੀ ਚਾਹੀਦੀ ਅਸੀਂ ਹੈ ਕਿਤੇ ਸੈਕੰਡ ਸਟੇਜ ਆ ਜਿਹੜੇ ਅਸੀਂ ਥੋੜ੍ਹੀ ਜਿਹੀ ਅਵੇਅਰਨੈਸ 'ਚ ਆ ਜਾਂਦੇ ਆ ਫਿਰ ਜਿਹੜੀ ਡਾਰਕ ਸਟੇਜ ਆ ਇਟਸ ਨਾਟ ਗੁੱਡ ਫॉर ਮੀ ਮੇਰੇ ਜਿਹੜੀ ਜ਼ਿੰਦਗੀ ਬਹੁਤ ਅੱਛੀ ਨਹੀਂ ਚੱਲ ਰਹੀ ਕੋਈ ਚੇਂਜ ਲਿਆਉਣੀ ਪੈਣੀ ਆ ਤਾਂ ਸੈਕੰਡ ਸਟੇਜ ਉਹ ਪ੍ਰੋਪੈਲਡ ਅਸੀਂ ਉਹਨੂੰ ਪ੍ਰੋਪੈਲਡ ਕਹਿ ਦਿੰਦੇ ਆ ਜਿੱਥੇ ਅਸੀਂ ਥੋੜ੍ਹੀ ਐਕਸ਼ਨ 'ਚ ਆ ਜਾਂਦੇ ਆ ਠੀਕ ਹੈ ਅਸੀਂ ਪ੍ਰੋਬਲਮ ਰੈਕਗਨਾਈਜ਼ ਕਰ ਲਈਏ ਠੀਕ ਆ and ਹੁਣ ਅਸੀਂ ਐਕਸ਼ਨ ਚਾਹੁੰਦੇ ਆ ਫਿਰ ਆਈ ਨੀਡ ਟੂ ਚੇਂਜ ਮਾਈ ਲਾਈਫ ਜਾਂ ਮੇਰੀ ਹੈਲਥ ਜਾਂ ਮੇਰੀ ਐਜੂਕੇਸ਼ਨ ਜੇ ਮੇਰਾ ਕੰਮ ਨਹੀਂ ਠੀਕ ਹੈ ਜਾਂ ਮੇਰੀ ਸੁਸਾਇਟੀ ਜਾਂ ਮੇਰੀ ਸੰਗਤ ਕੁਛ ਚੇਂਜਸ ਆਉਣੇ ਚਾਹੀਦੇ ਹਨ ਤਾਂ ਅਸੀਂ ਸ਼ੁਰੂ ਕਰ ਦਿੰਦੇ ਆ ਵੀ ਵਾਕ ਟੂਵਰਡਸ ਦ ਲਾਈਟ ਸੋ ਡਾਰਕ ਹੈ ਜਿੱਥੇ ਬੱਤੀ ਹੈ ਹੀ ਨਹੀਂ ਲਾਈਟ ਹੈ ਹੀ ਨਹੀਂ ਹੈ ਗੁੱਡਾ ਬਾਰ ਨਹੀਂ ਕਹੋਗੇ ਪਰ ਲਾਈਟ ਨਹੀਂ ਹੈ ਉੱਥੇ ਜਿੱਥੇ ਰੂਮ 'ਚ ਬੰਦ ਕਰ ਦਿਓ ਲਾਈਟ ਡਾਰਕ ਹੈ ਨਾ ਤਾਂ ਉਹ ਡਾਰਕ ਹਾਰਟ ਪਹਿਲੀ ਸਟੇਜ ਹੋਇਆ ਸੈਕੰਡ ਹੈ ਥੋੜ੍ਹੀ ਬੱਤੀ ਆਨ ਹੋ ਜਾਂਦੀ ਹੈ ਫਿਰ ਆਈ ਨੀਡ ਟੂ ਮੇਕ ਸਮ ਚੇਂਜਸ ਉਹਦੇ 'ਚ ਇਟਸ ਗੁੱਡ ਬਿਕਾਜ਼ ਹੁਣ ਅਸੀਂ ਲਾਈਟ ਟੂਵਰਡਸ ਜਾ ਰਹੇ ਹਾਂ ਉਹਦੀ ਬੈਡ ਸਾਈਡ ਹੈ ਔਰ ਦੀ ਅਦਰ ਸਾਈਡ ਹੈ ਇਜ਼ ਦੈਟ ਸਮਟਾਈਮਸ ਟੂ ਮਚ ਅਬਸੈਸਿਵ ਹੋ ਜਾਂਦੇ ਆ ਫਿਰ ਉਹ ਮੈਂ ਸੋਸ਼ਲ ਮੀਡੀਆ 'ਤੇ ਪੋਸਟ ਪਾਈ ਆ ਮੇਰੇ ਲਾਈਕਸ ਨਹੀਂ ਹੋਏ ਮੇਰੇ ਕਮੈਂਟਸ ਨਹੀਂ ਹੋਏ ਜਾਂ ਮੈਂ ਐਜੂਕੇਸ਼ਨ ਕੀਤੀ ਐਂਡ ਆਈ ਨੀਡ ਮੋਰ ਐਂਡ ਮੋਰ ਐਂਡ ਮੋਰ ਤਾਂ ਉਹਦਾ ਫਲਿਪ ਸਾਈਡ ਹੈ ਮੋਰ ਐਂਡ ਮੋਰ ਐਂਡ ਮੋਰ ਠੀਕ ਹੈ ਈਗੋ ਉੱਠਦੀ ਹੈ ਠੀਕ ਹੈ ਉਹਦੇ ਤੋਂ ਵਿਚਾਰ ਰੱਖਣਾ ਜ਼ਰੂਰੀ ਹੈ ਉਹਦੇ ਤੋਂ ਬਚਾ ਰੱਖਣਾ ਹੈ ਪਰ ਇੱਕ ਨੈਚੁਰਲ ਵੀ ਹੈ ਕਿਉਂਕਿ ਜਦੋਂ ਅਸੀਂ ਡਾਰਕ ਹੈ ਤਾਂ ਨਥਿੰਗ ਇਜ਼ ਇੰਪੋਰਟੈਂਟ ਤਾਂ ਥੋੜ੍ਹੇ ਜਿਹੇ ਉੱਠਣ ਲੱਗ ਜਾਂਦੇ ਉਹਦੀ ਫਲਿਪ ਸਾਈਡ ਹੁੰਦੀ ਹੈ ਐਂਡ ਦੈਨ ਸੈਂਟਰ 'ਚ ਅਸੀਂ ਆਉਣਾ ਹੁੰਦਾ ਹੈ ਰੈਕਗਨਾਈਜ਼ ਕਰੋ ਐਂਡ ਇਹੀ ਤਾਂ ਕੈਂਪ 'ਚ ਅਸੀਂ ਬੇਸਿਕਲੀ ਸਿਖਾ ਰਹੇ ਹਾਂ ਤਾਂ ਉਹਦੀ ਸੈਕੰਡ ਸਟੇਜ 'ਚ ਈਗੋ ਬਹੁਤ ਉੱਠਦੀ ਹੈ ਮਾਈਂਡ ਮੋਰ ਠੀਕ ਹੈ ਬਟ ਐਟਲੀਸਟ ਐਕਸ਼ਨ 'ਚ ਆ ਗਏ ਹਾਂ ਸੋ ਦ ਥਰਡ ਸਟੇਜ ਹੈ ਜਿੱਥੇ ਸਟੈਡੀ ਹੋ ਜਾਂਦੇ ਹਾਂ ਅਸੀਂ ਰੈਕਗਨਾਈਜ਼ ਕਰਦੇ ਹਾਂ ਓਕੇ ਡਾਰਕਨੈਸ ਵੀ ਨਹੀਂ ਚਾਹੀਦੀ ਅੰਧੇਰਾ ਵੀ ਨਹੀਂ ਚਾਹੀਦਾ ਤੋ ਬਹੁਤ ਜ਼ਿਆਦਾ ਈਗੋ ਐਂਡ ਐਕਸ਼ਨ ਵੀ ਨਹੀਂ ਚਾਹੀਦੇ ਸਟ੍ਰੈਸਫੁਲ ਬਿਕਾਜ਼ ਉਹ ਵੀ ਅਸੀਂ ਮਾਈਂਡ ਤੋਂ ਚ ਕਰ ਰਹੇ ਹਾਂ ਨਾ ਤਾਂ ਆਈ ਐਮ ਟਾਇਰਡ ਨਾਓ ਐਂਡ ਫਿਰ ਵੀ ਆਈ ਐਮ ਨਾਟ ਇਨ ਲਵ ਪੀਸ ਨਹੀਂ ਆ ਰਿਹਾ ਇਹ ਵੀ ਸਟ੍ਰੈਸਫੁਲ ਹੈ ਤੋ ਅਸੀਂ ਸਟੈਡੀ ਹਾਰਟ 'ਚ ਆ ਜਾਂਦੇ ਹਾਂ ਜਦੋਂ ਅਸੀਂ ਰੈਕਗਨਾਈਜ਼ ਕਰ ਲੈਂਦੇ ਹਾਂ ਆਈ ਨੀਡ ਮੋਰ ਪੀਸ ਯੂਨਿਟੀ connection and humanity ਜਾਗ ਜਾਂਦੀ ਅੰਦਰ ਉੱਥੇ ਥਰਡ ਸਟੇਜ 'ਚ ਠੀਕ ਹੈ and we start looking for meditation or ਜ਼ਿਆਦਾ and we start looking for connection and ਜਿਹਦੇ ਸਾਡੀ ਸੋਚ ਬਦਲਣ ਲੱਗ ਜਾਂਦੀ ਹੈ like more of love and service and how can I help the bigger picture so ਪਹਿਲੇ ਦੋ stages dark stage ਤਾਂ ਕਿਸੇ ਦਾ ਵੀ ਨਹੀਂ ਸੋਚਣਾ ਆਪਣਾ ਵੀ ਨਹੀਂ ਦੂਜੇ ਦਾ ਵੀ ਨਹੀਂ second ਹੈ ਆਪਣਾ ਹੀ ਸੋਚਣਾ ਥਰਡ ਹੈ ਅਸੀਂ ਸੋਚਣ ਲੱਗ ਜਾਂਦੇ ਫਿਰ ਵੀ ਬਿਲੋਂਗ ਟੂ ਅ ਕਮਿਊਨਿਟੀ ਆਲੇ ਦੁਆਲੇ ਦਾ ਵੀ ਸੋਚਣਾ ਆ ਐਂਡ ਗਲੋਬ ਦਾ ਵੀ ਮਾਂ ਧਰਤੀ ਦਾ ਵੀ ਅਸੀਂ ਸੋਚਣ ਲੱਗ ਜਾਂਦੇ ਆ ਫਿਰ ਇਹਨੂੰ ਨੁਕਸਾਨ ਨਹੀਂ ਪਹੁੰਚਾਉਣਾ ਲਾਈਕ ਫॉर ਦ ਨੈਕਸਟ ਜਨਰੇਸ਼ਨਸ ਦਾ ਵੀ ਸੋਚਣ ਲੱਗ ਜਾਂਦੇ ਅਗਲੀ ਪੀੜ੍ਹੀਆਂ ਜਿਹੜੇ ਆਉਣੇ ਠੀਕ ਹੈ ਤੋ broader perspective ਹੋ ਗਈ ਨਾ bigger way to look at life then the fourth stage ਹੈ ਚੌਥੀ stage ਹੈ ਜਿੱਥੇ devotion ਅਸੀਂ devotion 'ਚ ਆ ਜਾਂਦੇ ਹਾਂ for God ਅੱਛਾ for the creator and ਅਸੀਂ realize ਕਰਨ ਲੱਗ ਜਾਂਦੇ ਆ ਫਿਰ like ਅਸੀਂ actually control 'ਚ ਨਹੀਂ ਹੈ ਕਿਸੇ ਦੇ ਇੱਕ divine guidance ਹੈ divine energy ਹੈ ਜਿਹੜੇ ਸਾਡੇ through ਕੰਮ ਕਰ ਸਕਦੇ ਆ and ਸਾਨੂੰ guide ਕਰ ਸਕਦੇ ਸਾਰਾ ਕੁਝ ਕਰਨ ਨੂੰ ਇੱਕ surrender ਆ ਜਾਂਦਾ ਉੱਥੇ ਅਸੀਂ ਫੁੱਲੀ ਸਰਵਿਸ ਹੋ ਜਾਂਦੇ ਆ ਸਰਵਿਸ ਇੱਦਾਂ ਨਹੀਂ ਹੈਗਾ ਫਿਰ ਬਹੁਤ ਵੱਡੇ ਪ੍ਰੋਜੈਕਟਸ ਕਰਨ ਲੱਗ ਜਾਓ ਇਟ ਡਜ਼ਨਟ ਮੀਨ ਦੈਟ ਇਟ ਮੀਨਸ ਲਾਈਕ ਜਿੱਦਾਂ ਹੁਣ ਤੁਸੀਂ ਕੰਮ ਕਰ ਰਹੇ ਹਾਊ ਕੈਨ ਆਈ ਡੂ ਦ ਬੈਸਟ ਫॉर ਦਿਸ ਪਰਸਨ ਇਨ ਫਰੰਟ ਆਫ ਮੀ
how can I do the best for this guest that's here? ਜਦ ਕੋਈ ਹੁਣ ਯੋਗਾ ਸਟੂਡੀਓ ਗਿਆ ਉਹ ਆਪਣੀ ਮੈਟ ਪਾ ਰਿਹਾ ਸਿੰਪਲ ਥਿੰਗ ਔਰ ਦੂਜੇ ਪਰਸਨ ਨੂੰ ਥੋੜੀ ਜਿਹੀ ਸਪੇਸ ਚਾਹੀਦੀ ਔਰ ਲੈਟ ਮੀ ਮੂਵ ਮਾਈ ਮੈਟ a little bit further. I'm thinking about the other person. is it ਦੂਜੇ ਪਰਸਨ ਦਾ ਵੀ ਸੋਚਣ ਲੱਗ ਜਾਂਦਾ ਹੈ ਐਂਡ ਉਹ ਸੋਚ every moment ਚ ਹੁੰਦੀ ਹੈ mine and other equally. How can I serve? How can I leave a good imprint on the planet? So ਇਸ ਧਰਤੀ ਤੋਂ ਜਦੋਂ ਅਸੀਂ ਜਾਣਾ ਆ ਮੈਂ ਜਾਣਾ ਤੁਸੀਂ ਜਾਣਾ ਆ ਇਹਨੂੰ ਇਸ ਦੇ ਨਾਲੋਂ ਚੰਗਾ ਕਿੱਦਾਂ ਛੱਡ ਬੈਟਰ ਪਲੇਸ ਛੱਡ ਕੇ ਜਾਣਾ ਬੈਟਰ ਪਲੇਸ ਰਾਈਟ ਸੋ ਸਾਡੀ ਇੱਕ ਰਿਪਲ ਇਫੈਕਟ ਅਸੀਂ ਕੀ ਕੀਤਾ ਇਸ ਜ਼ਿੰਦਗੀ 'ਚ ਉਹਦਾ ਸੋਚਣ ਲੱਗ ਜਾਂਦਾ ਹੈ ਦੈਟਸ ਅ ਵੈਰੀ ਗੁੱਡ ਪਲੇਸ ਮੋਸਟ ਪੀਪਲ ਉੱਥੇ ਪਹੁੰਚਦੇ ਨਹੀਂ ਹੈ ਜਿੱਥੇ ਡਿਵੋਸ਼ਨ ਹੀ ਹੋਵੇ ਆਲ ਦ ਟਾਈਮ ਅੱਛਾ ਹੁਣ ਸੁਖੀ ਜੀ ਤੁਸੀਂ ਕਹਿੰਦੇ ਹੋ ਮੋਸਟ ਪੀਪਲ ਉੱਥੇ ਪਹੁੰਚਦੇ ਨਹੀਂ ਇਹ ਤਾਂ ਹੁਣ ਆਮ ਜੀਆਂ ਗੱਲਾਂ ਨੇ ਜੀ ਇਹ ਤਾਂ ਆਮ ਗੱਲਾਂ ਨੇ ਵੀ ਬੀ ਕਾਈਂਡ ਬੀ ਕੰਪੈਸ਼ਨੇਟ ਦੂਜਿਆਂ ਬਾਰੇ ਸੋਚੋ ਦੂਜੇ ਦਾ ਭਲਾ ਕਰੋ ਬੁਰਾ ਨਹੀਂ ਸੋਚਣਾ ਕਿਸੇ ਨਾਲ ਜੈਲਸੀ ਨਹੀਂ ਕਰਨੀ ਇਹ ਤਾਂ ਆਮ ਜੀਆਂ ਗੱਲਾਂ ਨੇ ਆਪਾਂ ਨਿੱਕੇ ਜਿਹੇ ਨਿਆਣੇ ਨੂੰ ਸਿਖਾਉਣ ਲੱਗ ਜਾਂਦੇ ਹਾਂ ਇਹ ਤਾਂ ਆਪਾਂ ਨੂੰ ਪਤਾ ਨਹੀਂ ਗੱਲਾਂ ਫਿਰ ਉਹ ਇੰਨਾ ਔਖਾ ਇਹਦੇ ਵਿੱਚ ਕੀ ਹੈ ਵੀ ਉੱਥੇ ਤੱਕ ਪਹੁੰਚਣਾ ਮੈਨੂੰ ਲੱਗਦਾ ਆਪਾਂ ਤਾਂ ਸਾਰੇ ਹੀ ਪਹੁੰਚੇ ਹੋਏ ਆ ਉੱਥੇ ਸਾਨੂੰ ਲੱਗਦਾ ਆ ਆਈ ਵੁੱਡ ਸੇ ਓਕੇ ਜੇ ਤੁਸੀਂ ਕਦੇ ਐਂਡ ਐਕਚੁਅਲੀ ਤੁਸੀਂ ਯੂ ਆਰ ਰਾਈਟ ਸਮਟਾਈਮਸ ਅਸੀਂ ਉੱਥੇ ਹੁੰਦੇ ਹਾਂ ਕਈ ਵਾਰੀ ਹੁੰਦੇ ਆ ਹੁਣ ਜਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਕੋਈ ਪਾਠ ਕਰਾਉਣਾ ਗੁਰਦੁਆਰੇ ਸਾਹਿਬ ਪਾਠ ਕਰਾਉਣਾ ਐਂਡ ਅਸੀਂ ਉਦੋਂ ਸੇਵਾ ਦੇ ਭਾਵਨਾ 'ਚ ਆਉਂਦੇ ਹਾਂ ਬਟ ਐਕਚੁਅਲੀ ਜੇ ਸੋਚਿਆ ਜਾਵੇ ਅਸੀਂ ਸੇਵਾ ਦੇ ਭਾਵਨਾ 'ਚ ਹਾਂ ਜਾਂ ਕੋਈ ਰਿਸ਼ਵਤ ਦੇ ਰਹੇ ਹਾਂ ਫਿਰ ਅਸੀਂ ਹੁਣ ਪਾਠ ਕਰਾਉਣਾ ਆ ਐਂਡ ਸਾਡਾ ਆਹ ਕੰਮ ਪੂਰਾ ਹੋ ਜਾਏ ਜਾਂ ਕਈ ਸਾਨੂੰ ਦੱਸਦੇ ਆ ਅਸੀਂ ਜੀ ਆਹ ਸੁੱਖਿਆ ਆ ਫਿਰ ਸਾਡਾ ਆਹ ਕੰਮ ਪੂਰਾ ਹੋ ਜਾਏ ਸੋ ਇੱਕ ਐਕਚੁਅਲੀ ਅਸੀਂ ਸਰਵਿਸ 'ਚ ਡਿਵੋਸ਼ਨ 'ਚ ਜਾਂ ਐਕਸਚੇਂਜ 'ਚ ਰਿਸ਼ਵਤ ਦੇ ਰਹੇ ਹਾਂ ਰੱਬ ਨੂੰ ਜਾਂ ਅਸੀਂ ਦਿਖਾ ਰਹੇ ਹਾਂ ਲੋਕਾਂ ਨੂੰ ਵੀ ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ ਜਾਂ ਅਸੀਂ ਲਾਈਕ ਸਾਡੇ ਕੋਲ ਲਾਈਕ sometimes we have to challenge ourselves is actually authentically ਮੈਂ ਸਰਵਿਸ 'ਚ ਪੁੱਛੋ ਆਪਣੇ ਆਪ ਨੂੰ ਸੱਚੀ ਮੈਂ ਸੇਵਾ ਦੇ ਭਾਵਨਾ 'ਚ ਰੀਅਲੀ ਹੀਅਰ ਜਾਂ ਕੋਈ ਮੇਰੇ ਅੰਦਰ ਕੁਛ ਚੱਲਦਾ ਆ ਮਿਲਾਵਟ ਹੈ ਨਾ ਤੋ ਅਸੀਂ ਆਈ ਕੈਨ ਟੈਲ ਯੂ ਅਸੀਂ ਨਹੀਂ ਦੱਸ ਸਕਦੇ ਤੁਹਾਨੂੰ ਤੁਸੀਂ ਖੁਦ ਆਪਣੇ ਆਪ ਦੇ ਖੋਜ ਕਰੋ ਤਾਂ ਪੰਜਵੀਂ ਸਟੇਜ ਕੀ ਹੈ ਡਿਵੋਸ਼ਨ ਤਾਂ ਹਾਈ ਸਟੇਜ ਹੈ ਇਟਸ ਨਾਟ ਦ ਲਾਸਟ ਵਨ ਪੰਜਵੀਂ ਸਟੇਜ ਹੈ ਜਦੋਂ ਤੁਸੀਂ ਕਲੀਅਰ ਇੱਕਦਮ ਕਲੀਅਰ ਐਂਡ ਇੱਕਦਮ ਰੱਬ ਨਾਲ ਆਲਵੇਜ਼ ਜੁੜਿਓ ਇਸ ਸਟੇਜ 'ਤੇ ਸਭ ਪਹੁੰਚਣਾ ਆਲ ਦ ਟਾਈਮ ਇਨਸਾਨ ਹੀ ਬਣਨਾ ਬੇਸਿਕਲੀ ਉਹ ਹੋਰ ਨਹੀਂ ਕੁਛ ਬਣਨਾ ਹੈਗਾ ਜੇ ਤੁਸੀਂ ਚੰਗੇ ਇਨਸਾਨ ਬਣ ਗਏ ਆਪੇ ਹੀ ਰੱਬ ਨਾਲ ਜੁੜ ਜਾਓਗੇ ਜੇ ਤੁਸੀਂ ਗੋਡ ਕੌਨਸ਼ੀਅਸਨੈਸ ਹੋ ਗਏ ਇਨਸਾਨੀਅਤ ਇਜ਼ ਲਾਈਕ ਦ ਥਰਡ ਲੈਵਲ ਨਾ ਇਨਸਾਨੀਅਤ ਉੱਠਣ ਲੱਗ ਜਾਂਦੀ ਹੈ ਥਰਡ ਲੈਵਲ 'ਤੇ ਪਰ ਤੁਸੀਂ ਰੱਬ ਤੱਕ ਪਹੁੰਚਣਾ ਇਨ ਕੰਪਲੀਟ ਲਾਈਟ ਤਾਂ ਉਹਨਾਂ ਨੂੰ ਜਿਹੜੇ ਸਾਡੇ ਬਜ਼ੁਰਗ ਜਿਹੜੇ ਗੁਰੂ ਜਿਹੜੇ ਪੀਰ ਪੈਗੰਬਰ ਪ੍ਰੋਫਿਟਸ ਉਹ ਸਾਰੇ ਉਸ ਸਟੇਜ 'ਚ ਸੀਗੇ ਤਾਂ ਵਾਈ ਕੈਂਟ ਵੀ ਅਸੀਂ ਵੀ ਉੱਥੇ ਪਹੁੰਚ ਸਕਦੇ ਅਸੀਂ ਵੀ ਤਾਂ ਇਨਸਾਨ ਦੇ ਜਨਮ 'ਚ ਆਏ ਹਾਂ ਪਰ ਹੁਣ ਸਾਰਾ ਕੁਛ ਇਹ ਜਿੰਨਾ ਕੁਛ ਵੀ ਤੁਸੀਂ ਦੱਸਿਆ ਇਹ ਮਾਈਂਡਫੁਲ ਹੋ ਕੇ ਹੀ ਕਰਨਾ ਪਊ ਕੌਨਸ਼ੀਅਸ ਹੋ ਕੇ ਹੀ ਕਰਨਾ ਪਊ ਐਬਸੋਲੂਟਲੀ ਹਾਂਜੀ ਫਿਰ ਤਾਂ ਉੱਥੇ ਮਾਈਂਡ ਆ ਗਿਆ ਫਿਰ ਉੱਥੇ ਹਾਰਟ ਕਿੱਥੇ ਰਹਿ ਗਿਆ ਫਿਰ ਹਾਰਟ ਦਾ ਵਿਜ਼ਡਮ ਕਿੱਥੇ ਗਿਆ ਮਾਈਂਡਫੁਲ ਨਹੀਂ ਅਵੇਅਰਨੈਸ ਅਵੇਅਰਨੈਸ ਵਿੱਚ ਸੋ ਅਵੇਅਰਨੈਸ ਕੀ ਹੁੰਦੀ ਹੈ ਅਗੇਨ ਥੀਸ ਇਹ ਸਾਰੇ ਕੈਂਪ 'ਚ ਅਸੀਂ ਸਿਖਾਉਂਗੇ ਪਰ ਜਿਹੜੀ ਟੈਕਨੀਕ ਅਸੀਂ ਕਰਾਉਂਦੇ ਹਾਂ ਜਦੋਂ ਦਿਲ ਉਸ ਵਾਈਬ੍ਰੇਸ਼ਨ 'ਚ 24 ਘੰਟੇ ਰਹਿਣ ਲੱਗ ਜਾਂਦਾ ਸਾਡੇ ਕੋਲ ਸਾਨੂੰ ਉਹ ਚਾਬੀ ਮਿਲੀ ਹੈ ਐਂਡ ਉਹ ਅਸੀਂ ਦਿੰਦੇ ਹਾਂ ਉਹਦੇ 'ਚ ਦਿਲ ਹਮੇਸ਼ਾ ਉਹ ਗੋਡ ਕੌਨਸ਼ੀਅਸਨੈਸ ਵਾਈਬ੍ਰੇਸ਼ਨ 'ਚ ਰਹਿਣ ਲੱਗ ਜਾਂਦਾ ਜਿਹੜੇ ਕੋਈ ਵੀ ਇਹ ਮਜ਼ਹਬ ਨਹੀਂ ਹੈ ਦਿਲ ਸਭ ਕੋ ਹੈ ਰਾਈਟ ਇਹ ਰੂਹਾਨੀਅਤ ਹੈ ਤਾਂ ਦਿਲ ਇਸ਼ਕ 'ਚ ਹੋਣਾ ਚਾਹੀਦਾ ਰੱਬ ਲਈ ਤਾਂ ਉਹਦੇ ਲਈ ਇੱਕ ਟੈਕਨੀਕ ਹੋਣੀ ਚਾਹੀਦੀ ਹੈ ਤਾਂ ਟੂਲ ਹੋਣਾ ਚਾਹੀਦਾ ਜਿਹੜਾ 24 ਘੰਟੇ ਤੁਸੀਂ ਉੱਥੇ ਰਹਿ ਸਕਦੇ ਹੋ ਉਹ ਅਸੀਂ ਚਾਬੀ ਦਿੰਦੇ ਹਾਂ ਐਂਡ ਦੈਨ ਕੀ ਹੁੰਦਾ ਹੈ ਹੌਲੀ ਹੌਲੀ ਉਹ ਨੂਰ ਬਦਲਣ ਲੱਗ ਜਾਂਦਾ ਉਹ ਨੂਰ ਜਦੋਂ ਅੰਦਰ ਬਦਲਣ ਲੱਗ ਜਾਂਦਾ ਨੂਰ ਇਲਾਜ ਹੈ ਈਗੋ ਦਾ ਐਂਡ ਮਾਈਂਡ ਦਾ ਕੰਮ ਨਹੀਂ ਹੈ ਇਹਦੇ 'ਚ ਉਹ ਨੂਰ ਇਨਕਰੀਜ਼ ਹੋਣ ਲੱਗ ਜਾਂਦਾ ਐਂਡ ਨੂਰ ਕੀ ਕਰਦਾ ਇਸ ਕਾਈਂਡ ਆਫ ਲਾਈਕ ਜਦੋਂ ਤੁਸੀਂ ਹੁਣ ਮਡੀ ਵਾਟਰ ਹੋਵੇ ਗੰਦਾ ਪਾਣੀ ਹੋਵੇ ਗਲਾਸ 'ਚ ਤਾਂ ਉਹਦੇ 'ਚ ਕਲੀਅਰ ਪਾਣੀ ਪਾਈ ਜਾਓ ਸਲੋਲੀ ਉਹ ਪਾਣੀ ਕਲੀਅਰ ਹੋਣ ਲੱਗ ਜਾਏ ਨਾ ਤਾਂ ਨੂਰ ਇਹ ਕੰਮ ਕਰਦਾ ਲਾਈਟ ਇਹ ਕੰਮ ਕਰਦਾ ਫਿਰ ਅੰਦਰ ਸਾਡੇ ਜਿਹੜੇ ਲੇਅਰਸ ਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਉਹ ਕਲੀਅਰ ਕਰਦੇ ਆ ਫਿਰ ਹਾਰਟ ਓਪਨ ਅਪ ਹੋਣ ਲੱਗ ਜਾਂਦਾ ਜਿਹੜਾ ਕਲਬ ਹਿਰਦਾ ਖੁੱਲ੍ਹਣ ਲੱਗ ਜਾਂਦਾ ਤਾਂ ਉਹਦੀ ਨੈਚੁਰਲ ਵਿਜ਼ਡਮ ਓਪਨ ਅਪ ਹੋਣ ਲੱਗ ਜਾਂਦੀ ਹੈ ਦੈਨ ਯੂ ਸੇ
ਐਕਚੁਅਲੀ ਇਹ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ। ਹਾਰਟ ਦੀ ਇੰਟੂਇਸ਼ਨ ਹੈ ਨਾ, ਇਹ ਐਕਚੁਅਲੀ ਆਹ ਕੰਮ ਕਿੱਦਾਂ ਕਰਨਾ, ਮਾਈਂਡ ਕਿਸੇ ਹੋਰ ਤਰੀਕੇ ਨਾਲ ਸੋਚੂਗਾ ਜਿਹੜਾ ਮੇ ਬੀ ਟਫ ਹੋਊਗਾ, ਚੈਲੰਜਿੰਗ, ਪਰ ਜਿਹੜੇ ਹਾਰਟ ਦੀ ਵਿਜ਼ਡਮ ਤੁਹਾਨੂੰ ਬਹੁਤ ਆਸਾਨੀਅਤ ਨਾਲ ਕੁਛ ਹੋਰ ਦੱਸ ਦੂਗਾ, ਕੋਈ ਹੋਰ ਰਾਹ ਨਿਕਾਲ ਦੂਗਾ, ਕੋਈ ਈਜ਼ ਤੁਹਾਨੂੰ ਸ਼ੋ ਬੇਸਿਕ ਨਿਕਲ ਜਾਂਦੀ ਹੈ ਜ਼ਿੰਦਗੀ। ਸੋ ਬੇਸਿਕਲੀ ਜ਼ਿੰਦਗੀ ਈਜ਼ੀ ਹੋ ਜਾਂਦੀ ਹੈ। I guess you have to experience it. You do have to experience it. But exciting thing ਕੀ ਹੈ ਤਾਂ ਹੁਣ ਸਾਇੰਸ ਸ਼ੋ ਕਰਨ ਲੱਗਿਆ ਇਹ ਨਿਊਰੋਪਲਾਸਟਿਸਿਟੀ ਇਕੱਲੇ ਬ੍ਰੇਨ ਦੀ ਨਹੀਂ ਹੈ, ਹਾਰਟ ਦੀ ਵੀ ਹੈ। ਜਿਹੜੇ ਨਿਊ ਪਾਥਵੇਜ਼ ਕੁਛ ਸਿੱਖਣ ਨੂੰ, ਐਗਜ਼ਿਸਟ ਕਰਨ ਨੂੰ ਹੁਣ ਸਾਡੇ ਲਈ ਓਪਨਲੀ ਅਵੇਲੇਬਲ ਹੈ। ਜਿਹੜੇ ਈਵਨ ਜਿਹੜੇ ਲੀਨੀਅਰ ਲੌਜੀਕਲ ਥਿੰਕਰਸ ਹੈ, ਸਾਇੰਸ ਇਜ਼ ਬੈਕਿੰਗ ਇਟ ਅਪ, ਸੋ ਉਹਨਾਂ ਲਈ ਵੀ ਈਜ਼ੀਅਰ ਹੋ ਗਿਆ ਹੁਣ। ਉਹ ਈਜਿਪਟ ਦੀ ਮੰਮੀ ਵਾਲੀ ਗੱਲ ਸੁਣਾਓ ਜੀ, ਜਿਹੜੀ ਤੁਸੀਂ ਮੈਨੂੰ ਆਫ ਏਅਰ ਸੁਣਾਈ ਸੀ। ਹਾਂਜੀ, ਪੁਰਾਣੇ ਟਾਈਮ 'ਚ ਜਿਹੜੇ ਇਜਿਪਸ਼ੀਅਨ ਸੀਗੇ ਉਹ ਮਮੀਫਾਈ ਕਰਦੇ ਸੀਗੇ ਜਿਹੜੀ ਡੈਡ ਬੋਡੀ। ਮਮੀਫਾਈ ਕੀ ਹੁੰਦਾ ਸੀ, ਉਹ ਲਪੇਟ ਦਿੰਦੇ ਸੀ ਉਹ ਡੈਡ ਬੋਡੀ ਨੂੰ, ਫਿਰ ਮੇ ਬੀ ਵਨ ਡੇ ਉਹ ਇਨਸਾਨ ਮੁੜ ਕੇ ਆਊਗਾ। ਪਰ ਉਹ ਸਾਰੇ ਔਰਗਨਸ ਕੱਢ ਦਿੰਦੇ ਸੀ, ਜੋ ਵੀ ਉਹਨਾਂ ਦੇ ਅੰਤਰੀ ਉਹ ਕੱਢ ਦਿੰਦੇ ਸੀ ਉਹਦੇ 'ਚੋਂ, ਪਰ ਸਿਰਫ ਤੇ ਸਿਰਫ ਦਿਲ ਨਹੀਂ ਕੱਢਦੇ ਸੀਗੇ, ਕਿਉਂਕਿ ਦਿਲ ਇਜ਼ ਦ ਵੇ ਟੂ ਗੋਡ। ਦਿਲ ਇੱਕ ਜ਼ਰੀਆ ਹੈ ਰੱਬ ਤੱਕ। ਤਾਂ ਉਹ ਕਹਿੰਦੇ ਸੀ ਇਹ ਦਿਲ ਇਹਦੇ ਵਿੱਚ ਰਹਿਣ ਦਿਓ, ਕਿਉਂਕਿ ਦਿਲ ਦੇ ਜ਼ਰੀਏ ਇਹਨਾਂ ਨਾਲ ਰੱਬ ਤੱਕ ਪਹੁੰਚਣਾ ਹੈ, ਉਹਨੂੰ ਨਾ ਛੇੜੋ। ਇੰਟਰਸਟਿੰਗ। and it actually is true, the heart is the way to God. heart ਦੇ ਜ਼ਰੀਏ ਹੀ ਅਸੀਂ ਰੱਬ ਤੱਕ ਪਹੁੰਚ ਸਕਦੇ ਹਾਂ। And it is not hard because everybody has it. Everybody has it. ਹਾਂ, ਇਹ ਨੇਚਰ ਹੈ, ਇਹ ਫਿਤਰਤ ਹੈ ਆਪਣੀ, ਨੈਚੁਰਲੀ ਆਪਾਂ ਨੂੰ ਇਸ ਕਿਸਮ ਦਾ ਬਣਾਇਆ ਗਿਆ, ਕੁਦਰਤ ਨੇ ਸਾਨੂੰ ਇਸ ਕਿਸਮ ਦਾ ਬਣਾਇਆ, ਪਰ ਅਸੀਂ ਉਹ ਤੋਂ ਦੂਰ ਹੋਈ ਜਾਂਦੇ ਹਾਂ। ਉਹ ਆਪਣੀ ਨੈਚੁਰਲ ਸੈਲਫ ਕੰਨੀ ਨੂੰ ਤੁਸੀਂ ਮੁੜਨਾ ਹੈ ਤਾਂ ਔਖਾ ਨਹੀਂ, ਪਰ ਦੇਖਿਆ ਜਾਵੇ ਹੈ ਵੀ ਔਖਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਨਿਕਲਣਾ, ਈਗੋ ਦੇ ਵਿੱਚੋਂ ਨਿਕਲਣਾ, ਆਪਣੇ ਬ੍ਰੇਨ ਨੂੰ ਚੁੱਪ ਕਰਾਉਣਾ, ਮਾਈਂਡਫੁਲਨੈਸ ਦੇ ਵਿੱਚੋਂ ਨਿਕਲਣਾ, ਟਾਸਕਸ ਦੇ ਵਿੱਚੋਂ ਨਿਕਲਣਾ, ਦੈਟ ਇਜ਼ ਅ ਟਾਸਕ ਇਟਸੈਲਫ। that is awareness itself. ਤੁਸੀਂ ਇੱਦਾਂ ਸੋਚੋ, ਤੁਸੀਂ ਗੱਡੀ ਚਲਾ ਰਹੇ ਹੋ ਨਾ, ਫੋਰਵਰਡ ਜਾ ਰਹੇ ਆ, ਇੱਕ ਤੁਹਾਨੂੰ ਇੱਕਦਮ ਕੋਈ ਚੀਜ਼ ਮੋਰੇ ਆ ਗਈ ਹੈ ਤਾਂ ਤੁਹਾਨੂੰ ਬ੍ਰੇਕ 'ਤੇ ਦੱਬਣਾ ਪੈਣਾ, ਜ਼ੋਰ ਨਾਲ ਬ੍ਰੇਕ ਦੱਬਣੀ ਪੈਣੀ ਹੈ ਨਾ। ਤੁਸੀਂ ਬ੍ਰੇਕ ਦੱਬੋ, ਹੁਣ ਤੁਹਾਡੀ ਚੋਇਸ ਹੈ। ਉਹ ਜਿਹੜੀ ਚੀਜ਼ ਮੋਰੇ ਆ ਗਈ ਅਵੇਅਰਨੈਸ ਹੈ, ਫਿਰ ਮੇਰੀ ਜ਼ਿੰਦਗੀ ਐਕਚੁਅਲੀ ਹਾਰਮੋਨੀਅਸ ਨਹੀਂ ਹੈ, ਆਈ ਐਮ ਨਾਟ ਹੈਪੀ, ਸਮਥਿੰਗਸ ਮਿਸਿੰਗ, ਕੋਈ ਚੀਜ਼ ਮਿਸਿੰਗ ਹੈ ਮੇਰੀ ਜ਼ਿੰਦਗੀ 'ਚ, ਰਾਈਟ। ਹੁਣ ਤੁਹਾਡੀ ਚੋਇਸ ਹੈ, ਤੁਸੀਂ ਹੁਣ ਰਿਵਾਈਂਡ ਕਰਨਾ ਐਂਡ ਦੂਜਾ ਰਾਹ ਲੱਭਣਾ, ਸੇਮ ਪਰਸਨ ਰਹਿਣਾ, ਜਾਂ ਤੁਸੀਂ ਪਾਰਕ ਕਰਕੇ ਸੋਚਣਾ ਆ what should I do now, or ਤੁਸੀਂ ਕਹੋ okay I'm gonna go right and I'm gonna change this whole trajectory, right? So basically ਮੁਸ਼ਕਿਲ ਨਹੀਂ ਹੈ ਜਸਪ੍ਰੀਤ ਜੀ, ਸਾਡੇ ਰਾਹ ਦੇ ਨਾਲ ਮੁਸ਼ਕਿਲ ਨਹੀਂ ਹੈ, I would say, because ਰਾਹ ਇਸ਼ਕ ਹੈ ਨਾ। ਤੁਹਾਨੂੰ ਕੋਈ ਮਜ਼ਹਬ ਦੀ ਜ਼ਰੂਰਤ ਹੈ, ਪਰ ਮਜ਼ਹਬ ਬਹੁਤ ਵੈਲਿਊਬਲ ਹੈ। ਜਿਹੜੇ ਜਦੋਂ ਅਸੀਂ ਐਕਸਪੀਰੀਅੰਸ ਹੋ ਜਾਂਦਾ, ਜਦੋਂ ਤੁਸੀਂ ਰਿਲੀਜੀਅਸ ਸੇਕਰਡ ਟੈਕਸਟ ਅਸੀਂ ਰੀਡ ਕਰਦੇ ਹਾਂ, ਉਹ ਸੈਂਸ ਬਣ ਲੱਗ ਜਾਂਦੀ ਹੈ। that makes sense it makes sense, yeah. ਤੋ ਜਦੋਂ ਅਸੀਂ ਹੁਣ ਕਈ ਸਾਨੂੰ ਆ ਕੇ ਦੱਸਦੇ ਆ, ਫਿਰ ਅਸੀਂ ਇੰਨੇ ਸਾਲ ਬਾਈਬਲ ਜਾਂ ਗੁਰੂ ਗ੍ਰੰਥ ਸਾਹਿਬ ਜਾਂ ਕੁਰਾਨ ਪਾਕ ਜਾਂ ਕੋਈ ਵੀ ਰਿਲੀਜੀਅਸ ਸੇਕਰਡ ਟੈਕਸਟ ਸਕ੍ਰਿਪਚਰਸ ਅਸੀਂ ਰੀਡ ਕੀਤੇ ਆ, ਪਰ ਸਾਨੂੰ ਸੈਂਸ ਨਹੀਂ ਬਣਦੀ ਸੀ। ਉਹ ਤਾਂ ਬਹੁਤ ਉੱਚੀ ਵਿਜ਼ਡਮ ਹੈ ਨਾ ਲਿਖਿਆ, ਤਾਂ ਜਿਹੜੇ ਇਨਲਾਈਟਨਡ ਬੀਨਸ ਨੇ ਆਪਣਾ ਐਕਸਪੀਰੀਅੰਸ ਲਿਖਿਆ, ਬਟ ਜਿਹੜਾ ਸਮੋਲ ਮਾਈਂਡ ਉਹਨੂੰ ਅਬਜ਼ੋਰਬ ਨਹੀਂ ਕਰ ਸਕਦਾ, ਸਮਝ ਨਹੀਂ ਸਕਦਾ, ਕਿਉਂਕਿ ਅਸੀਂ ਆਪਣੇ ਸਮਝ ਦੇ ਮੁਤਾਬਿਕ ਉਹ ਡਾਈਜੈਸਟ ਕਰਦੇ ਹਾਂ। ਜਦੋਂ ਉਹ ਕੈਂਪ ਲਾ ਕੇ ਜਾਂਦੇ ਆ ਐਂਡ ਦੈਨ ਉਹ ਜਾ ਕੇ ਸੇਮ ਪਾਠ ਜਾਂ ਪੂਜਾ ਜਾਂ ਵਰਸ਼ਿਪ ਕਰਦੇ ਆ, ਫਿਰ ਸਮਝ ਆਉਣ ਲੱਗ ਜਾਂਦੀ, ਮੇਕ ਸੈਂਸ, ਸਮਝ ਆਉਣ ਲੱਗ ਜਾਂਦੀ ਹੈ। ਐਂਡ ਇਨ 8 days ਤੋ ਇਹ ਫਿਰ ਮੁਸ਼ਕਿਲ ਨਹੀਂ ਹੈ ਨਾ, ਸੌਖਾ ਕੰਮ ਹੈ। ਆਈ ਵੁੱਡ ਸੇ ਸੌਖਾ ਆ ਜੇ ਡਿਜ਼ਾਇਰ ਹੈ, ਹਾਂ, ਜੇ ਇੱਛਾ ਹੈਗੀ ਹੈ ਤਾਂ ਸੌਖਾ। ਹਾਂਜੀ, ਜੇ ਮਾਈਂਡ ਵਿੱਚ ਆ ਜਾਏ, ਸੋਚ ਵਿੱਚ ਆ ਜਾਏ, ਫਿਰ ਮੁਸ਼ਕਿਲ ਆ। 6 ਅਕਤੂਬਰ ਤੋਂ 13 ਅਕਤੂਬਰ ਹੈ ਜੀ ਬੂਟ ਕੈਂਪ? ਹਾਂਜੀ, 6 ਅਕਤੂਬਰ ਤੋਂ 13 ਅਕਤੂਬਰ। ਠੀਕ ਹੈ ਜੀ, ਸੰਪਰਕ ਕਰਨ ਵਾਸਤੇ ਨੰਬਰ ਦੇ ਦਿਓ ਕੋਈ ਜੇ ਹੈਗਾ। 604 825 9743। ਐਂਡ ਫ੍ਰੀ ਆਫ ਕਾਸਟ ਹੈ? ਹਾਂਜੀ, ਕੈਂਪਸ ਫ੍ਰੀ ਹੈ, 8 ਦਿਨ 2 ਘੰਟੇ ਲਗਾਤਾਰ, ਸੰਡੇ ਟੂ ਸੰਡੇ। 604 825 9743 ਨੰਬਰ ਹੈਗਾ, ਜਿੱਥੇ ਤੁਸੀਂ ਕਾਲ ਕਰ ਸਕਦੇ ਹੋ ਜੇ ਤੁਸੀਂ ਇਹ ਬੂਟ ਕੈਂਪ ਲਗਾਉਣਾ ਚਾਹੁੰਦੇ ਹੋ। ਸੁਖੀ ਮਹਾਲ ਜੀ, ਤੁਹਾਡਾ ਬਹੁਤ ਧੰਨਵਾਦ। ਥੈਂਕ ਯੂ ਸੋ ਮਚ।